परम सन्मान योग गुरु की साजी नवाजी गुरु रूप गुरु प्यारी साध संगत जीओ, आप सारे वड्डे भागां वाले हो। गुरु महाराज जी की पवित्र पावन हजूरी अंदर जुड़ बैठ के गुरबाणी का इलाही कीर्तन सरवण कर रहे सो हजूरी जिथे पासों। सो सत्कारयोग भाई साहब भाई राय सिंह जी हजूरी कीर्तनी है श्री हरिमंदर साहब, वह भी पहुँचने वाले ने। थोड़ा जा जाम लग गया, पिछे जाम च फस गए ने, आधे घंटे तक वह भी पहुँच रहे हैं। जब तक आप चल रही लड़ीवार जपजी साहब जी की पावन आदि बाणी की विचार विचों कुछ विचार सरवण कर लिए। गुरदेव पातशाह ने बड़ी महान बख्शिश की है, 31 पौड़ियां दी विचार आपां सांझी की है, जिस विच मेरे पातशाह जी महान बरकत ते बख्शिश समझा रहे सन। आसन लोए लोए भंडार जो किस पाया सो एका वार, कर कर वेखै सिरजन हार नानक सच्चे की साची कार। आदेश तिसै आदेश आद अनिल अनाद अनाहत जुग जुग एको वेस। इस पौड़ी दी विचार आप जी ने भली भांत सरवण कीती है। अगली पौड़ी दी विचार आपा सरवण करांगे लड़ी नू लड़ी नाल मिलाण वास्ते। इतों ही विचार आरंभ करांगे। सब तो पहला ध्यान एकाग्र करके गुरदेव दी चरणां विच सुरत जोड़िए और सब तो पहला गुरदेव दी सनी बरफते जो है सांझी करिए जी। वाहिगुरु जी का खालसा वाहिगुरु जी की फतेह। आसन लोए लोए भंडार, भंडार कहिंदे ने खजानिआं नूं। उस परिपूर्ण परमेश्वर वाहिगुरु ने जिथे सृष्टि पैदा की है, जीव पैदा किए ने, इन्ह जीवों के गुजरान वास्ते, इन जीवों के खान पान वास्ते पूरा ध्यान रखे है। बेअंत किस्म के जीव परमात्मा ने पैदा किए ने इस धरती ते, आकाश विच, पाताल विच, जल विच, थल विच अनेक किस्म के जीव रहिंदे ने। ये सारी परमात्मा की रचना है, रब की रचना है। इन सारे जीवों के खान पान पहरान का इंतजाम परमात्मा ने भली प्रकार पहला किया है। जन्म बाद विच देंदा है, खान पान रिजक का इंतजाम परमात्मा पहला करदा है। ये असी गृहस्थी जीवन होर करके इस गल नूं चंगी तरह असी समझदे हाँ कि बच्चे का जन्म बाद विच होंदा है, पहला माँ दे अस्तना विच उस बच्चे की खुराक दुध जो है परमात्मा पहला भेज देंदा है। ठीक इस तरह जिवें जिवें बच्चा वड्डा होंदा है उहदी खुराक बदलदी जाती है, उसका आहार भी बदलता जाता है। उस तरह पारब्रह्म परमेश्वर वाहिगुरु ने विध बनाई हुई है, सिस्टम बनाया हुआ है। यह नहीं कि बच्चा बार बार अपनी स्टेज बदल रहा है तो उसकी खुराक रोज़ रोज़ परमात्मा भेज के बदल बदल के भेज रहे हैं। गुरमत कहती है उस पारब्रह्म ने ऐसा सिस्टम अपनी कुदरत विच कायम किया है कि एक प्राणी नूं जब जन्म देंदा है, जन्म तो लैके अखीरले श्वास तक कितना आहार चाहिए है, कितनी खुराक चाहिए है, कितना राशन चाहिए है, कितना पहरान और कितना आहार चाहिए है, वो पारब्रह्म परमेश्वर पहला ही भेज देंदा है। वो दे हिस्सा पहला ही पाके उसने
ਰੱਖ ਦਿੱਤਾ ਹੈ। ਜਿਵੇਂ ਜਿਵੇਂ ਸਮਾਂ ਆਉਂਦਾ ਰਹਿੰਦਾ, ਬਦਲਦਾ ਰਹਿੰਦਾ, ਉਹ ਸਭ ਚੀਜ਼ਾਂ ਉਹਨੂੰ ਮਿਲਦੀਆਂ ਜਾਂਦੀਆਂ ਨੇ। ਗੁਰਦੇਵ ਪਾਤਸ਼ਾਹ ਹੁਣ ਇਸ ਚੀਜ਼ ਦਾ ਸਾਨੂੰ ਗਿਆਨ ਕਰਾ ਰਹੇ ਨੇ। ਜਿਵੇਂ ਮਹਾਰਾਜ ਨੇ ਆਖਿਆ, ਜੋ ਕੁਛ ਪਾਇਆ ਸੋ ਏਕਾ ਵਾਰ, ਰੋਜ਼ ਰੋਜ਼ ਨਹੀਂ ਪਾਉਂਦਾ। ਇਹ ਸਾਡਾ ਭੁਲੇਖਾ ਹੈ ਕਿ ਅਸੀਂ ਮੰਗਦੇ ਹਾਂ ਤਾਂ ਮਿਲਦਾ ਹੈ। ਇਹ ਸਿਰਫ ਸਾਡੇ ਮਨ ਦੀ ਤਸੱਲੀ ਹੈ, ਜਿਹੜੇ ਨਹੀਂ ਮੰਗਦੇ ਉਹਨਾਂ ਨੂੰ ਵੀ ਮਿਲਦਾ, ਕਿਉਂਕਿ ਪਰਮੇਸ਼ਵਰ ਨੇ, ਵਾਹਿਗੁਰੂ ਨੇ ਜੇ ਜੀਵਨ ਦਿੱਤਾ ਹੈ ਤਾਂ ਜੀਵਨ ਦੇ ਨਿਰਵਾਹ ਵਾਸਤੇ ਇੰਤਜ਼ਾਮ ਸਭ ਤੋਂ ਪਹਿਲਾਂ ਕੀਤਾ ਹੈ। ਮੇਰੇ ਪਾਤਸ਼ਾਹ ਜੀ ਗੁਰਬਾਣੀ ਰਾਹੀਂ ਵੀ ਸਾਨੂੰ ਸਮਝਾਉਂਦੇ ਨੇ, ਜੀਓ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਖਾਣ ਲਈ, ਪਹਿਨਣ ਲਈ ਉਸ ਪਰਮੇਸ਼ਵਰ ਨੇ ਪੂਰਾ ਪ੍ਰਬੰਧ ਕੀਤਾ ਹੋਇਆ। ਹੁਣ ਦੇਖਣਾ ਇਹ ਹੈ ਕਿ ਉਸ ਈਸ਼ਵਰ ਨੇ ਪ੍ਰਬੰਧ ਕਿਸ ਤਰ੍ਹਾਂ ਕੀਤਾ ਹੋਇਆ ਹੈ। ਗੁਰਦੇਵ ਕਹਿੰਦੇ ਨੇ, ਆਸਣ ਲੋਏ ਲੋਏ ਭੰਡਾਰ, ਉਸ ਪਰਮਾਤਮਾ ਨੇ ਹਰ ਲੋਕ ਵਿੱਚ ਆਪਣੇ ਭੰਡਾਰ ਖੋਲ੍ਹੇ ਹੋਏ ਨੇ, ਟਿਕਾਏ ਹੋਏ ਨੇ। ਆਸਣ ਕਹਿੰਦੇ ਨੇ ਟਿਕਾਣ ਨੂੰ, ਲੋਏ ਲੋਏ ਕਹਿੰਦੇ ਨੇ ਲੋਕ ਨੂੰ, ਲੋਕਾਂ ਨੂੰ। ਲੋਕ ਚੌਦੇ ਕਿ ਵਿਖੇ ਜਗ ਜਾਪ ਹੀ ਜਹ ਜਾਪ, ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਇੱਕ ਸ੍ਰਿਸ਼ਟੀ ਨਾਲ ਸੰਬੰਧ ਰੱਖਦੇ ਨੇ 14 ਲੋਕ। ਇਸਲਾਮ ਮਤ ਕਹਿੰਦਾ ਸੱਤ ਆਕਾਸ਼ ਅਤੇ ਸੱਤ ਪਤਾਲ। ਇਸਲਾਮ ਮਤ ਕੇਵਲ ਇੱਕੋ ਹੀ ਸ੍ਰਿਸ਼ਟੀ ਦੀ ਗੱਲ ਕਰਦਾ। ਗੁਰਮਤ ਕਹਿੰਦੀ ਹੈ ਐਸੇ ਅਨੇਕਾਂ ਹੀ ਲੋਕ ਹਨ, ਅਨੇਕਾਂ ਹੀ ਸ੍ਰਿਸ਼ਟੀਆਂ ਹਨ, ਅਨੇਕਾਂ ਹੀ ਬ੍ਰਹਿਮੰਡ ਹਨ, ਉਹਨਾਂ ਬ੍ਰਹਿਮੰਡਾਂ ਵਿੱਚ ਅਨੇਕਾਂ ਸ੍ਰਿਸ਼ਟੀਆਂ ਹਨ, ਉਹਨਾਂ ਸ੍ਰਿਸ਼ਟੀਆਂ ਵਿੱਚ ਅਨੇਕਾਂ ਹੀ ਐਸੇ ਲੋਕ ਹਨ। ਇਸਲਾਮ ਮਤ ਕੇਵਲ ਇੱਕ ਬ੍ਰਹਿਮੰਡ ਦੀ ਗੱਲ ਕਰਦਾ ਹੈ, ਜਿੱਥੇ ਉਹ ਸੱਤ ਪਾਤਾਲ ਅਤੇ ਸੱਤ ਆਕਾਸ਼ ਦੱਸਦਾ ਹੈ। ਲੇਕਿਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਰਸਨਾ ਤੋਂ ਬਾਣੀ ਆਪ ਜੀ ਨੇ ਸਰਵਣ ਕੀਤੀ, ਪਾਤਲਾਂ ਪਾਤਾਲ ਲਖ ਆਗਾਸਾਂ ਆਗਾਸ, ਓੜਕ ਓੜਕ ਪਾਲ ਥਕੇ ਵੇਦ ਕਹਿਣ ਇੱਕ ਵਾਤ। ਵੇਦ ਦਾ ਮਤਲਬ ਗਿਆਨ, ਕਿ ਐਸੇ ਅਨੇਕਾਂ ਸ੍ਰਿਸ਼ਟੀਆਂ ਹਨ, ਅਨੇਕਾਂ ਹੀ ਬ੍ਰਹਿਮੰਡ ਹਨ। ਮੇਰੇ ਪਾਤਸ਼ਾਹ ਜੀ ਕਹਿ ਰਹੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਹਰ ਇੱਕ ਲੋਕ ਵਿੱਚ ਅਕਾਲ ਪੁਰਖ ਨੇ ਜੀਵਾਂ ਦੇ ਆਹਾਰ ਲਈ, ਗੁਜ਼ਰਾਉਣ ਲਈ ਭੰਡਾਰ ਟਿਕਾ ਦਿੱਤੇ ਨੇ, ਖਜ਼ਾਨੇ ਟਿਕਾ ਦਿੱਤੇ ਨੇ। ਐਸਾ ਗੁਰੂ ਨਾਨਕ ਸਾਹਿਬ ਦੱਸ ਰਹੇ ਨੇ, ਆਸਣ ਲੋਏ ਲੋਏ ਭੰਡਾਰ। ਇੱਕ ਜ਼ਮੀਨ ਨੂੰ, ਇੱਕ ਧਰਤੀ ਨੂੰ ਹੀ ਸਮਝ ਲਓ, ਇਸ ਧਰਤੀ ਦੇ ਅੰਦਰ ਰੱਬ ਨੇ ਕਿਤਨੇ ਖਜ਼ਾਨੇ ਪਾਏ ਨੇ। ਇਹਦੇ ਵਿੱਚ ਜੋ ਬੀਜ ਲਓ ਉਹੀ ਫਲੀਭੂਤ ਹੋ ਜਾਂਦਾ, ਬਹੁ ਗੁਣੇ ਹੋ ਜਾਂਦਾ। ਕਿਤਨੀ ਕਿਸਮ ਦਾ ਅਨਾਜ ਧਰਤੀ ਪੈਦਾ ਕਰ ਰਹੀ ਹੈ, ਕਿਤਨੇ ਕਿਸਮ ਦੇ ਫੁੱਲ ਧਰਤੀ ਪੈਦਾ ਕਰ ਰਹੀ ਹੈ, ਕਿਤਨੀ ਕਿਸਮ ਦੇ ਫਰੂਟ ਫਲ ਇਹ ਧਰਤੀ ਪੈਦਾ ਕਰ ਰਹੀ ਹੈ, ਕਿਤਨੇ ਕਿਸਮ ਦੀਆਂ ਵਸਤੂਆਂ ਇਸ ਧਰਤੀ ਤੋਂ ਪੈਦਾ ਹੋ ਰਹੀਆਂ। ਇੱਕੋ ਹੀ ਧਰਤੀ ਦੀ ਗੱਲ ਹੈ, ਸਿਰਫ ਜ਼ਮੀਨ ਦੀ ਗੱਲ ਹੈ। ਇਹ ਕੇਵਲ ਜ਼ਮੀਨ ਵਿੱਚ ਰੱਬ ਨੇ ਕਿਤਨੇ ਖਜ਼ਾਨੇ ਪਾ ਦਿੱਤੇ ਨੇ, ਔਰ ਖਜ਼ਾਨੇ ਸਮੇਂ ਸਿਰ ਉੱਪਰ ਉੱਭਰਦੇ ਰਹਿੰਦੇ ਨੇ, ਪੈਦਾ ਹੁੰਦੇ ਰਹਿੰਦੇ ਨੇ, ਪੈਦਾਵਾਰੀ ਹੁੰਦੀ ਰਹਿੰਦੀ ਹੈ, ਜੀਵਾਂ ਦੇ ਆਹਾਰ ਚੱਲਦੇ ਰਹਿੰਦੇ ਨੇ। ਕਿਸੇ ਦੀ ਖੁਰਾਕ ਗਾਜਰ ਹੈ, ਕਿਸੇ ਦੀ ਖੁਰਾਕ ਮੂਲੀ ਹੈ, ਕਿਸੇ ਦੀ ਖੁਰਾਕ ਘਾਸ ਫੂਸ ਹੈ, ਕਿਸੇ ਦੀ ਖੁਰਾਕ ਹੈ ਆਹਾਰ ਅੰਨ ਪਾਣੀ। ਕੋਈ ਜਵਾਰ ਖਾਂਦਾ, ਕੋਈ ਬਾਜਰਾ ਖਾਂਦਾ, ਕੋਈ ਕਣਕ ਖਾਂਦਾ, ਕੋਈ ਚਨੇ ਖਾਂਦਾ, ਕੋਈ ਚਾਵਲ ਖਾਂਦਾ,
ਅਨੇਕਾਂ ਧਰਤੀਆਂ ਦੇ ਹਿੱਸੇ ਨੇ ਜਿੱਥੇ ਰੱਬ ਨੇ, ਐਸੀਆਂ ਵੀ ਪ੍ਰਾਂਤਾਂ ਹਨ ਜਿੱਥੇ ਕੇਵਲ ਚਾਵਲ ਹੀ ਚਾਵਲ ਖਾਂਦੇ ਨੇ ਲੋਕ, ਐਸੀਆਂ ਵੀ ਪ੍ਰਾਂਤਾਂ ਹਨ ਉੱਥੇ ਚਾਵਲ ਦਾ ਉਪਜਾਓ ਬਹੁਤ ਜ਼ਿਆਦਾ ਕਰ ਦਿੱਤਾ। ਐਸੀਆਂ ਵੀ ਧਰਤੀਆਂ ਨੇ ਜਿਵੇਂ ਕਿ ਪੰਜਾਬ ਜਿੱਥੇ ਲੋਕ ਕਣਕ ਜ਼ਿਆਦਾ ਖਾਂਦੇ ਨੇ, ਉੱਥੇ ਕਣਕ ਦਾ ਉਪਜਾਓ ਬਹੁਤ ਜ਼ਿਆਦਾ ਕਰ ਦਿੱਤਾ ਪਰਮੇਸ਼ਵਰ ਨੇ। ਸਭ ਤੋਂ ਜ਼ਿਆਦਾ ਕਣਕ ਪੰਜਾਬ 'ਚ ਹੁੰਦੀ, ਬਾਕੀ ਧਰਤੀਆਂ 'ਤੇ ਵੀ ਹੁੰਦੀ ਹੈ ਪਰ ਸਭ ਤੋਂ ਜ਼ਿਆਦਾ ਉੱਥੇ ਆਉਂਦੀ। ਕੁਛ ਐਸੀਆਂ ਧਰਤੀਆਂ ਨੇ ਜਿੱਥੇ ਕੇਵਲ ਚਨੇ ਹੀ ਪੈਦਾ ਹੁੰਦੇ, ਜ਼ਿਆਦਾ ਉਪਜਾਊ ਚਨਿਆਂ ਦਾ, ਕਿਉਂਕਿ ਲੋਕ ਮਿਕਸ ਕਰਕੇ ਅਨਾਜ ਬੇਜੜ ਬਣਾ ਕੇ ਖਾਂਦੇ ਨੇ। ਮੁਕਤ ਸਰ ਮੈਂ ਅਰਜ ਕਰਾਂ ਜਿਵੇਂ ਸਤਿਗੁਰੂ ਜੀ ਕਹਿ ਰਹੇ ਨੇ, ਆਸਣ ਲੋਏ ਲੋਏ ਭੰਡਾਰ, ਪਰਮੇਸ਼ਵਰ ਦੇ ਟਿਕਾਏ ਹੋਏ ਜਿਹੜੇ ਭੰਡਾਰ ਨੇ ਅਨੇਕਾਂ ਲੋਕਾਂ ਵਿੱਚ, ਉਸ ਪਰਮੇਸ਼ਵਰ ਨੇ ਇਸ ਤਰ੍ਹਾਂ ਦੇ ਆਪਣੇ ਭੰਡਾਰ ਆਸਣ ਕੀਤੇ ਹੋਏ ਨੇ, ਟਿਕਾਏ ਹੋਏ ਨੇ। ਉਹਨਾਂ ਭੰਡਾਰਿਆਂ ਵਿੱਚੋਂ ਜੀਵਾਂ ਦਾ ਆਹਾਰ ਜੀਵਾਂ ਨੂੰ ਪ੍ਰਾਪਤ ਹੁੰਦਾ ਰਹਿੰਦਾ ਹੈ। ਇੱਥੇ ਧਰਤੀ ਦੀ ਗੱਲ ਰਹੀ, ਬੇਸ਼ੁਮਾਰ ਜੀਵ ਐਸੇ ਨੇ ਜੰਗਲਾਂ ਵਿੱਚ ਰਹਿੰਦੇ ਨੇ, ਉਹਨਾਂ ਵਾਸਤੇ ਪਰਮੇਸ਼ਵਰ ਨੇ ਅਨੇਕਾਂ ਕਿਸਮ ਦੇ ਫਲ ਫਰੂਟ ਪੈਦਾ ਕੀਤੇ ਹੋਏ। ਉਹਨਾਂ ਜੀਵਾਂ ਦੇ, ਜੰਗਲੀ ਜੀਵਾਂ ਦੇ ਫਲ ਫਰੂਟ ਉਹਨਾਂ ਦਾ ਆਹਾਰ ਹੈ, ਖਾਂਦੇ ਨੇ। ਇੱਥੇ ਵਸਨੇ ਅਨੇਕਾਂ ਕਿਸਮ ਦੇ ਜੀਵ ਐਸੇ ਪਰਮੇਸ਼ਵਰ ਨੇ ਪਾਣੀ ਵਿੱਚ ਪੈਦਾ ਕੀਤੇ ਨੇ। ਭਗਤ ਨਾਮਦੇਵ ਜੀ ਮਹਾਰਾਜ ਤਾਂ ਇੱਕ ਬੜਾ ਸੁੰਦਰ ਅਤੇ ਇਸ਼ਾਰਾ ਕਰਦੇ ਨੇ, 42 ਲੱਖ ਜੀਵ ਜਲ ਮੇਂ ਹੋਤੇ, ਤਾਂ 42 ਲੱਖ ਜੀਵ ਜਲ ਵਿੱਚ ਨੇ। 84 ਲੱਖ ਜੂਨ ਨੂੰ ਜੇ ਲਈਏ, 84 ਲੱਖ ਵਿੱਚੋਂ 42 ਲੱਖ ਤਾਂ ਜਲ ਵਿੱਚ ਜੀਵ ਨੇ ਅਤੇ 42 ਲੱਖ ਜੀਵ ਥਲ 'ਤੇ ਨੇ। ਪਤਾ ਨਹੀਂ ਕਿਤਨੇ ਜੀਵ ਪਵਨ ਵਿੱਚ ਨੇ, ਕਿਤਨੇ ਜੀਵ ਆਕਾਸ਼ ਵਿੱਚ ਨੇ, ਕਿਤਨੇ ਪਾਤਾਲ ਵਿੱਚ ਨੇ, ਉਹਨਾਂ ਦੀ ਤਾਂ ਗਿਣਤੀ ਕੋਈ ਨਹੀਂ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਜਪਜੀ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਨੇ ਸਪਸ਼ਟ ਕਰ ਦਿੱਤਾ। ਅਨੇਕਾਂ ਕਿਸਮ ਦੇ ਜੀਵ ਨੇ, ਆਹਾਰ ਉਹਨਾਂ ਸਾਰਿਆਂ ਨੂੰ ਮਿਲਦਾ, ਖੁਰਾਕ ਉਹਨਾਂ ਨੂੰ ਸਾਰਿਆਂ ਨੂੰ ਮਿਲਦੀ। ਬੱਚਾ ਦੁੱਧ ਪੀਂਦਾ ਹੈ, ਉਸਨੂੰ ਦੁੱਧ ਮਿਲਦਾ ਹੈ, ਲੇਕਿਨ ਜਦੋਂ ਉਹ ਵੱਡਾ ਹੋ ਜਾਏ ਫਿਰ ਉਸਨੂੰ ਉਹਦੀ ਖੁਰਾਕ ਬਦਲ ਜਾਂਦੀ, ਆਹਾਰ ਬਦਲ ਜਾਂਦਾ। ਕਿਉਂਕਿ ਜੰਮਦਾ ਹੀ ਬੱਚਾ 4 ਪਰੌਂਠੇ ਥੋੜ੍ਹੀ ਖਾਏਗਾ, ਉਸੇ ਤਰ੍ਹਾਂ ਦੀ ਉਹਦੀ ਆਹਾਰ ਚਾਹੀਦਾ ਉਹਨੂੰ। ਰੱਬ ਉਸੇ ਤਰ੍ਹਾਂ ਦਾ ਆਹਾਰ ਦਿੰਦਾ, ਵੱਡਾ ਹੁੰਦਾ ਫਿਰ ਉਹ ਸਮਾਂ ਵੀ ਆ ਜਾਂਦਾ ਬੱਚੇ ਦੀ ਜ਼ਿੰਦਗੀ ਵਿੱਚ ਕਿ ਉਹਨੂੰ 4 ਪਰੌਂਠੇ ਚਾਹੀਦੇ ਨੇ, ਅਤੇ 4 ਪਰੌਂਠੇ ਵੀ ਖਾਣ ਲੱਗ ਜਾਂਦਾ। ਜਦੋਂ 4 ਪਰੌਂਠੇ ਖਾਣ ਵਰਗਾ ਹੁੰਦਾ, 4 ਪਰੌਂਠੇ ਵੀ ਮਿਲ ਜਾਂਦੇ ਨੇ। ਜਿਵੇਂ ਜਿਵੇਂ ਜੀਵ ਚੱਲਦਾ ਜਾਏਗਾ, ਇਹਦੀ ਸਟੇਜ ਜਿਵੇਂ ਜਿਵੇਂ ਅੱਗੇ ਵੱਧਦੀ ਜਾਏਗੀ, ਉਵੇਂ ਉਵੇਂ ਰੱਬ ਦੇ ਖਜ਼ਾਨਿਆਂ ਵਿੱਚੋਂ ਇਸ ਜੀਵ ਨੂੰ ਗੁਜ਼ਰਾਨ ਪ੍ਰਾਪਤ ਹੁੰਦਾ ਜਾਏਗਾ। ਕਿਉਂਕਿ ਰੱਬ ਨੇ ਅਖੀਰਲੇ ਦਮ ਤੱਕ ਇਹਦਾ ਆਹਾਰ ਜਿਹੜਾ ਨਾ ਨਿਯਤ ਕੀਤਾ ਹੋਇਆ ਹੈ, ਖਾਣ ਪਾਣ ਪਹਿਰਾਨ ਸਭ ਆਪਣੇ ਆਪ ਮਿਲਦਾ ਜਾਏਗਾ। ਬਸ ਇਹਨੂੰ ਥੋੜ੍ਹਾ ਜਿਹੀ ਪ੍ਰੇਰਣਾ ਸਾਹਿਬ ਨੇ ਬਖਸ਼ੀ ਹੈ, ਤੂੰ ਉਦਮੀ ਰਹਿ, ਆਲਸੀ ਨਾ ਹੋ, ਉਦਮਤ ਰਹਿ ਕੇ ਆਪਣੇ ਆਪ ਨੂੰ ਸੁਚੇਤ ਰੱਖ, ਚੁਸਤ ਰੱਖ, ਆਲਸੀ ਨਾ ਹੋ। ਸਭ ਕੁਛ ਪ੍ਰਬੰਧ ਪਰਮੇਸ਼ਵਰ ਨੇ, ਐਸਾ ਨਹੀਂ ਕਿ ਮੰਗਣ ਵਾਲਿਆਂ ਨੂੰ ਦੇ ਰਿਹਾ, ਸਾਰਿਆਂ ਨੂੰ ਦੇ ਰਿਹਾ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਆਸਣ ਲੋਏ ਲੋਏ ਭੰਡਾਰ, ਜੋ ਕੁਛ ਪਾਇਆ ਸੋ ਏਕਾ ਵਾਰ, ਸਾਡੇ ਜਨਮ ਤੋਂ ਪਹਿਲਾਂ ਹੀ ਪਾ ਦਿੱਤਾ, ਇੱਕੋ ਵਾਰੀ ਸ੍ਰਿਸ਼ਟੀ ਬਣਾਈ, ਇੱਕੋ ਵਾਰੀ ਸਭ ਕੁਛ ਉਸਨੇ ਪਾ ਦਿੱਤਾ, ਰੋਜ਼ ਰੋਜ਼ ਨਹੀਂ ਪਾਉਂਦਾ। ਔਰ ਸਭ ਦਾ ਆਹਾਰ ਸਭ ਨੂੰ ਆਪਣੇ ਆਪਣੇ ਟਿਕਾਣੇ 'ਤੇ ਸਭ ਨੂੰ ਪਹੁੰਚ ਰਿਹਾ, ਸਭ ਨੂੰ ਮਿਲ ਰਿਹਾ। ਕਿਸ ਤਰ੍ਹਾਂ ਮਿਲ ਰਿਹਾ? ਇਹ ਵਿੱਧ ਬਣਾਈ ਉਸ ਅਕਾਲ ਪੁਰਖ ਨੇ, ਬਸ ਇਸ ਉਸਦੀ ਰਜ਼ਾ ਨੂੰ, ਇਸ ਉਸਦੇ ਹੁਕਮ ਨੂੰ, ਇਸ ਉਸਦੀ ਖੇਡ ਨੂੰ ਸਮਝਣ ਦੀ ਜ਼ਰੂਰਤ ਹੈ। ਥੋੜ੍ਹਾ ਜਿਹਾ ਧਿਆਨ ਤਵੱਜੋ ਜਦ ਦੇਵਾਂਗੇ, ਉਹਦੀ ਖੇਡ ਸਮਝ ਵਿੱਚ ਆ ਜਾਏਗੀ, ਸਤਿਕਾਰ ਨਾਲ ਸਾਡਾ ਸਿਰ ਉਹ ਕਦਮਾਂ 'ਤੇ ਝੁਕ ਜਾਏਗਾ। ਮੇਰੇ ਪਾਤਸ਼ਾਹ ਜੀ ਕਿਰਪਾ ਕਰਕੇ ਸਮਝਾ ਰਹੇ ਨੇ, ਕਰ ਕਰ ਵੇਖੇ ਸਿਰਜਣਹਾਰ। ਵੇਖੇ ਦਾ ਮਤਲਬ ਪਤਾ ਕੀ ਹੈ? ਕਰ ਕਰ ਦਾ ਮਤਲਬ ਪਤਾ ਕੀ? ਪੈਦਾ ਕਰਨ, ਪੈਦਾ ਕਰ ਕਰਕੇ ਜੀਵ। ਵੇਖੇ, ਵੇਖੇ ਦਾ ਮਤਲਬ ਸੰਭਾਲੇ, ਸਾਂਭ ਕਰਦਾ ਹੈ, ਪੈਦਾ ਕਰਕੇ ਛੱਡ ਨਹੀਂ ਦਿੰਦਾ, ਜੀਵਾਂ ਦੀ ਰਚਨਾ ਕਰਕੇ, ਸਿਰਜਣਾ ਕਰਕੇ ਛੋੜ ਨਹੀਂ ਦਿੰਦਾ, ਉਹਨਾਂ ਨੂੰ ਪੈਦਾ ਕਰਕੇ ਉਹਨਾਂ ਨੂੰ ਵੇਖੇ ਵੇਖਦਾ ਰਹਿੰਦਾ ਹੈ, ਉਹਨਾਂ ਨੂੰ ਆਪਣੀਆਂ ਨਜ਼ਰਾਂ ਵਿੱਚ ਰੱਖਦਾ ਹੈ, ਉਹਨਾਂ ਦੀ ਪੂਰੀ ਸੰਭਾਲ ਰੱਖਦਾ ਹੈ ਕਿ ਇਸ ਨੂੰ ਕਦੋਂ ਕੀ ਚਾਹੀਦਾ ਹੈ। ਅਗਰ ਐਸਾ ਨਾ ਹੋਵੇ ਤਾਂ ਉਹਨੂੰ ਪ੍ਰਤਿਪਾਲਕ ਕੌਣ ਕਹੇਗਾ? ਇਹਨੂੰ ਕਦੋਂ ਗਰਮੀ ਚਾਹੀਦੀ ਹੈ, ਇਹਨੂੰ ਕਦੋਂ ਸਰਦੀ ਚਾਹੀਦੀ ਹੈ, ਇਹਨੂੰ ਕਦੋਂ ਪਵਨ ਚਾਹੀਦੀ ਹੈ, ਇਹਨੂੰ ਕਦੋਂ ਪਾਣੀ ਚਾਹੀਦਾ ਹੈ? ਸਭ ਚੀਜ਼ਾਂ ਮੁਹੱਈਆ ਕਰਾਈ ਜਾਂਦਾ ਸਮੇਂ ਸਿਰ। ਇਹ ਕਿਵੇਂ ਤੰਦਰੁਸਤ ਰਹਿ ਸਕਦਾ, ਕਿਤਨਾ ਟੈਂਪਰੇਚਰ ਚਾਹੀਦਾ ਉਤਨਾ ਦਿੰਦਾ,
ਉਤਨਾ ਟੈਂਪਰੇਚਰ ਉਹ ਬਣਾ ਦਿੰਦਾ। ਸਰਦੀਆਂ ਗਰਮੀਆਂ ਦਾ ਆਉਣਾ ਬਹੁਤ ਲਾਜ਼ਮੀ, ਅਗਰ ਨਾ ਆਏ ਤਾਂ ਲੋਕ ਬਿਮਾਰ ਹੋ ਜਾਣ, ਬਿਮਾਰੀਆਂ ਨਾਲ ਘਿਰ ਜਾਣ। ਅੱਗੇ ਪਿੱਛੇ ਸਰੀਰ ਵਿੱਚ ਛੋਟੀਆਂ ਮੋਟੀਆਂ ਬਿਮਾਰੀਆਂ ਹੁੰਦੀਆਂ ਨੇ, ਅਤੇ ਜੇ ਗਰਮੀ ਸਰਦੀ ਦੀ ਰੁੱਤਾਂ ਉਹ ਤਬਦੀਲ ਨਾ ਕਰੇ ਤਾਂ ਭਿਆਨਕ ਬਿਮਾਰੀਆਂ ਦੇ ਨਾਲ ਸਰੀਰ ਗ੍ਰਸਤ ਹੋ ਜਾਏ। ਕੇਵਲ ਰੱਬ ਨੇ ਸਭ ਕੁਛ ਮਨੁੱਖਾਂ ਵਾਸਤੇ ਨਹੀਂ ਬਣਾਇਆ, ਬੇਸ਼ੁਮਾਰ ਜੀਵ ਐਸੇ ਨੇ ਪੇੜਾਂ ਅਤੇ ਪੌਦਿਆਂ 'ਤੇ ਰਹਿੰਦੇ ਨੇ, ਬਨਸਪਤੀ ਵਿੱਚ ਰਹਿੰਦੇ ਨੇ, ਜੰਗਲਾਂ ਵਿੱਚ ਰਹਿੰਦੇ ਨੇ, ਜੀਵ ਪਸ਼ੂ ਪੰਛੀ ਇਤਿਆਦਿ ਸਭ ਉਹਦੀ ਕੁਦਰਤ। ਹਰ ਇੱਕ ਸਰੀਰ ਤੰਦਰੁਸਤ ਚਾਹੀਦਾ ਹੈ, ਉਹਦੇ ਵਾਸਤੇ ਉਸੇ ਤਰ੍ਹਾਂ ਦਾ ਟੈਂਪਰੇਚਰ, ਉਸੇ ਤਰ੍ਹਾਂ ਦਾ ਇੰਤਜ਼ਾਮ ਪਰਿਪੂਰਨ ਪਰਮੇਸ਼ੁਰ ਵਾਹਿਗੁਰੂ ਨੇ ਕੀਤਾ ਹੋਇਆ ਹੈ। ਇਹਨੂੰ ਕਹਿੰਦੇ ਨੇ ਕਰ ਕਰ ਵੇਖੇ, ਉਹ ਪੈਦਾ ਕਰ ਕਰਕੇ ਜੀਵਾਂ ਨੂੰ ਵੇਖਦਾ, ਉਹਨਾਂ ਦੀ ਸੰਭਾਲ ਕਰਦਾ ਹੈ। ਸਿਰਜਣਹਾਰ ਪਰਿਪੂਰਨ ਪਰਮੇਸ਼ੁਰ ਵਾਹਿਗੁਰੂ ਜੋ ਸਭ ਦੀ ਰਚਨਾ ਕਰ ਰਿਹਾ ਹੈ। ਨਾਨਕ ਸੱਚੇ ਕੀ ਸਾਚੀ ਕਾਰ, ਹੇ ਨਾਨਕ ਉਹ ਸੱਚੇ ਸਦਾ ਥਿਰ ਪਾਰਬ੍ਰਹਮ ਪਰਮੇਸ਼ੁਰ ਵਾਹਿਗੁਰੂ ਦੀ ਇਹ ਜਿਹੜੀ ਕਾਰ ਹੈ ਨਾ, ਇਹ ਜਿਹੜਾ ਕੰਮ ਹੈ ਨਾ, ਇਹ ਸਾਚਾ ਅਟਲ ਭਰਪੂਰ ਹੈ। ਮਹਾਰਾਜ ਕਹਿੰਦੇ ਨੇ ਊਣਤਾਈ ਤੋਂ ਇਲਾਵਾ ਹੈ, ਇਹਦੇ ਵਿੱਚ ਕੋਈ ਊਣਤਾਈ ਨਹੀਂ, ਇਹਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੰਦਾ। ਇਹ ਸਾਚੀ ਕਾਰ ਹੈ, ਜੇ ਸਾਚੀ ਕਾਰ ਹੈ ਤਾਂ ਕਿਸੇ ਦੀ ਸਲਾਹ ਦੀ ਜ਼ਰੂਰਤ ਨਹੀਂ ਉਸਨੂੰ। ਦੁਨੀਆ ਦੀ ਰਚਨਾ ਉਹ ਕਰਦਾ, ਕਿਸੇ ਦੀ ਸਲਾਹ ਨਹੀਂ ਲੈਂਦਾ। ਜੀਵਾਂ ਦੀ ਸਿਰਜਣਾ ਕਰਦਾ, ਕਿਸੇ ਦੀ ਸਲਾਹ ਨਹੀਂ ਲੈਂਦਾ। ਜੀਵਾਂ ਦੀ ਪਾਲਣਾ ਕਰਦਾ, ਕਿਸੇ ਦੀ ਸਲਾਹ ਨਹੀਂ ਲੈਂਦਾ। ਜੀਵਾਂ ਦਾ ਅੰਤ ਕਰਦਾ, ਕਿਸੇ ਦੀ ਸਲਾਹ ਨਹੀਂ ਲੈਂਦਾ। ਉਹ ਪਰਿਪੂਰਨ ਪਰਮੇਸ਼ੁਰ ਵਾਹਿਗੁਰੂ ਆਪਣੇ ਹੁਕਮ ਅਨੁਸਾਰ ਇਹ ਸਭ ਕੁਛ ਆਪਣੀ ਮਰਜ਼ੀ ਨਾਲ ਕਰਦਾ। ਕਿਤਨੀ ਦੇਰ ਤੱਕ ਕਿਸ ਜੀਵ ਨੂੰ ਕਿੱਥੇ ਰੱਖਣਾ ਹੈ, ਉੱਥੇ ਹੀ ਰੱਖਦਾ ਹੈ। ਬੰਦਾ ਲੱਖ ਯਤਨ ਕਰ ਲੈਂਦਾ ਹੈ, ਲੇਕਿਨ ਉੱਥੋਂ ਹਿੱਲ ਨਹੀਂ ਸਕਦਾ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਵੀਰ ਆਇਆ, ਕਹਿੰਦਾ ਗਿਆਨੀ ਜੀ ਅਰਦਾਸ ਕਰ ਦਿਓ। ਮੈਂ ਕਿਹਾ ਕੀ ਅਰਦਾਸ ਕਰਨੀ ਹੈ? ਕਹਿੰਦਾ ਘਰ ਪਰਿਵਾਰ ਬੱਚੇ ਇੱਥੇ ਨੇ, ਨੌਕਰੀ ਇਹੋ ਜਿਹੀ ਹੈਗੀ, ਬਦਲੀ ਐਸੀ ਥਾਂ 'ਤੇ ਹੋ ਗਈ ਹੈ, ਮੈਂ ਬੜੀ ਕੋਸ਼ਿਸ਼ ਕਰਕੇ ਦੇਖ ਲਈ ਹਰ ਤਰੀਕੇ ਨਾਲ, ਮੇਰੀ ਬਦਲੀ ਨਹੀਂ ਹੋ ਰਹੀ, ਬੱਚਿਆਂ ਤੋਂ ਬਿਨਾਂ ਪਰੇਸ਼ਾਨ ਹਾਂ ਮੈਂ ਉੱਥੇ। ਜਿੰਨੀ ਦੇਰ ਉਹ ਚਾਹੁੰਦਾ ਹੈ ਰੱਖੇਗਾ, ਜਦੋਂ ਉਹ ਚਾਹੇ ਨਾ ਚਾਹਣ ਦੇ ਬਾਵਜੂਦ ਵੀ ਬੁਲਾ ਲਏਗਾ। ਉੱਥੇ ਰਹਿਣਾ ਪਸੰਦ ਨਹੀਂ ਹੈ, ਰਹਿਣਾ ਨਹੀਂ ਚਾਹੁੰਦਾ, ਲੇਕਿਨ ਉਹਨੇ ਰੱਖਿਆ ਹੋਇਆ। ਮੈਂ ਕਿਹਾ ਠੀਕ ਹੈ, ਅਰਦਾਸ ਕਰਨੀ ਤਾਂ ਬਣਦੀ ਹੈ, ਦਾਸ ਦਾ ਫਰਜ਼ ਹੈ, ਰੁਤਬਾ ਹੈ, ਹੱਕ ਹੈ ਦਾਸ ਦਾ ਆਪਣੇ ਸਾਹਿਬ ਦੇ ਅੱਗੇ ਅਰਦਾਸ ਕਰਨੀ। ਬਾਕੀ ਫਿਰ ਵੀ ਉਹਦੀ ਹੁਕਮ ਦੀ ਮੌਜ ਹੈ, ਅਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਰਦੇ ਨੇ। ਬੇਨਤੀ ਲਗਾ ਦੇਣੀ ਆ ਤੁਹਾਡੀ, ਆ ਜਾਓ ਮਹਾਰਾਜ ਦੇ ਅੱਗੇ ਸਨਮੁੱਖ ਹੋਵੋ, ਜ਼ਿੰਮੇਵਾਰ ਬਣੋ ਵੀ ਮਹਾਰਾਜ ਮੈਂ ਅਰਜ਼ੀ ਲਗਾ ਰਿਹਾ ਤੁਹਾਡੇ ਚਰਨਾਂ ਵਿੱਚ, ਕਿਰਪਾ ਕਰੋ ਤਬਦੀਲੀ ਕਰੋ ਮੇਰਾ ਨੌਕਰੀ ਦਾ, ਮੈਂ ਬਾਲ ਬੱਚੇ ਪਰਿਵਾਰ ਫੈਮਿਲੀ ਦੇ ਨਾਲ ਰਹਿਣਾ ਚਾਹੁੰਦਾ, ਤੁਸੀਂ ਕਿਰਪਾ ਕਰੋ, ਕਾਫੀ ਸਮਾਂ ਹੋ ਗਿਆ। ਮਾਲਕ ਮੇਰਾ ਦੀ ਘਰ 'ਚ ਆ ਜਾਏ, ਸਭ ਕੁਝ ਕਰ ਸਕਦਾ ਹੈ, ਪਰ ਅੰਜਲ ਜਿੱਥੇ ਉਸਨੇ ਉਹਦਾ ਪਾਇਆ ਉੱਥੇ ਉਸਨੂੰ ਚੱਕਣਾ। ਇਹ ਹੁਕਮ ਦੀ ਖੇਡ ਹੈ, ਉਹ ਸੱਚੇ ਦੀ ਸਾਚੀ ਕਾਰ ਹੈ, ਇਹ ਬਣਾਵਟੀ ਖੇਡਾਂ ਨਹੀਂ ਹੈ, ਬਣਾਵਟੀ ਗੱਲਾਂ ਨਹੀਂ ਹਨ। ਮੈਂ ਕਿਹਾ ਹੁਣ ਮੰਨਦੇ ਹੋ ਨਾ, ਉਹਦੇ ਹੁਕਮ ਦੀ ਖੇਡ ਹੈ ਸਾਰੀ। ਕਹਿੰਦਾ ਮੈਂ ਆਪਣਾ ਟਿੱਲ ਲਾ ਲਿਆ, ਸਾਰੀਆਂ ਸਿਫਾਰਸ਼ਾਂ ਲਾ ਲਈਆਂ, ਸਾਰਾ ਜ਼ੋਰ ਲਾ ਲਿਆ, ਹਰ ਤਰੀਕਾ ਇਸਤੇਮਾਲ ਕਰ ਲਿਆ, ਲੇਕਿਨ ਮੇਰੀ ਬਦਲੀ ਨਹੀਂ ਹੋਈ। ਇੱਥੇ ਘਰ ਬੱਚੇ ਪਰੇਸ਼ਾਨ, ਉੱਥੇ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਪਰੇਸ਼ਾਨ, ਬੱਚਿਆਂ ਦਾ ਮੁਖੜਾ ਦੇਖਣ ਵਾਸਤੇ ਤਰਸ ਗਿਆ। ਮੈਂ ਕਿਹਾ ਅਰਦਾਸ ਕਰਨੀ ਤਾਂ ਬਣਾਉਂਦੀ ਹੈ, ਤਰਸ ਆ ਜਾਏ ਸੱਚੇ ਸਾਹਿਬ ਨੂੰ ਕਿਰਪਾ ਕਰਦੇ, ਹੋ ਸਕਦੀ ਹੈ ਖੇਡ। ਮੈਂ ਕਿਹਾ ਆਪ ਕਿਹੜੀ ਕਿਹੜੀ ਬਾਣੀ ਦਾ ਪਾਠ ਕਰਦੇ ਹਾਂ? ਕਹਿੰਦਾ ਪਾਠ ਤਾਂ ਕਦੇ ਕੀਤਾ ਨਹੀਂ। ਮੈਂ ਕਿਹਾ ਫਿਰ ਕਿੱਦਾਂ ਸੁਣੂੰਗਾ? ਉਚਾਰਨ ਕਰੋ ਸਤਨਾਮ। ਕੁਛ ਲੈਣ ਵਾਸਤੇ ਕੁਛ ਕਰਨਾ ਵੀ ਪੈਂਦਾ ਨਾ, ਕੁਛ ਬਦਲਣਾ ਚਾਹੁੰਦੇ ਹਾਂ, ਕੁਛ ਚੇਂਜ ਕਰਨਾ ਚਾਹੁੰਦੇ ਹਾਂ, ਇੰਨੀ ਵੱਡੀ ਹਸਤੀ ਨੂੰ ਆਪਣੇ ਵੱਲ ਖਿੱਚਣਾ ਚਾਹੁੰਦੇ ਹਾਂ, ਕੁਛ ਤਾਂ ਉਸਨੂੰ ਦਿਖਾਉਣਾ ਪਏਗਾ। ਮਹਾਰਾਜ ਮੈਂ ਆਦਿਕ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਸੀ, ਮੈਂ ਕਿਹਾ ਵੀਰ ਉਹ ਕੀਤੀ ਨਹੀਂ, ਕੀਤੀ ਕੋਈ ਨਹੀਂ ਤੈਂ, ਜਿਹੜੀ ਕੋਸ਼ਿਸ਼ ਤੈਨੂੰ ਕਰਨੀ ਚਾਹੀਦੀ ਸੀ ਉਹ ਤੂੰ ਕੀਤੀ ਕੋਈ ਨਹੀਂ, ਉਰੇ ਪਰੇ ਦੀਆਂ ਕਰਦਾ ਰਿਹਾ, ਉਹਨਾਂ ਨਾਲ ਗੱਲ ਬਣੀ ਨਹੀਂ, ਹੁਣ ਇੱਕ ਕੋਸ਼ਿਸ਼ ਹੋਰ ਕਰਕੇ ਦੇਖ ਲੈ। ਰੋਜ਼ ਬਾਣੀ ਦਾ ਜਪ ਕਰਿਆ ਕਰ, ਜਪਜੀ ਸਾਹਿਬ ਦਾ ਪਾਠ ਘੱਟ ਤੋਂ ਘੱਟ ਰੋਜ਼ ਕਰਿਆ ਕਰ, ਰਹਿਰਾਸ ਸਾਹਿਬ ਦਾ ਪਾਠ ਸ਼ਾਮੀ ਜ਼ਰੂਰ ਕਰਿਆ ਕਰ। ਤੇਰਾ ਰਹਿਰਾਸ ਦਾ ਮਤਲਬ ਹੈ ਰਸਤਾ ਖੋਲ੍ਹਣਾ,
रहरास का मतलब है रस्ता खोलना, रहरास करेगा तेरा रस्ता खुल जाएगा। एक वीर कहता मैं बाहर का मेरा वीजा नहीं लगता, मैं रहरास साहब का पाठ करया कर जा रोज आके सुनया कर, रस्ता खुल जाएगा, कृपा कर देगा। तो सतगुरु जी हूँ भी कई बार कनेडा तो फोन करता, ज्ञानी जी बाबे ने ऐसा रस्ता खोलिया है, मौजा ही हो गई। मैं क्या मौजा तो बाबे ने करनिया, ओदी रजा विच मौजा ने, ओदी रजा विच बरकतां ने, बख्शिशां ने। अपना सीस ओदे कदमां ते रखिए तां सही, ओदी नेड़ता नूं भासीए तां सही, कदे महसूस तां करके देखिए। ओदे बरकतां सिर्फ खाण खाई जाने आ, पी जाने आ, पहरान ते सब कुछ खर्च करी जाने आ, लेकिन असी कदे देखिया नहीं कि एक दिन का कितना खर्चा है साडा। एक दिन विच असी 24 घंटे कितनी ओदी शक्ति इस्तेमाल करदे आ, ओदी कितनी ताकत इस्तेमाल करदे आ, ओदा कितनी रसद ते कितना राशन इस्तेमाल करदे आ। एक बच्चे नूं विदेश पढ़ने वास्ते भेज दी है ना साल दो साल वास्ते, जेब साड़ी डांस करन लग जाती है। भावें किन्ने अमीर कवाईए ना असी, एक बच्चे नूं दो तीन साल वास्ते कितने विदेश पढ़ने वास्ते भेज दी है ना, तो जेबा डांस करन लग जांदियां ने, पता लग जांदा है सालाना फीस कितनी जांदी है, उहदे रहण दा खर्चा कितना है, उहनूं गड्डी भी चाहीदी है, उहनूं रहण वास्ते जगह भी चाहीदी है, आहार भी चाहीदा है, रोज़ का खर्चा भी चाहीदा है, की कुछ नहीं चाहीदा, सारा कुछ उसनूं मुहैया कराना पैंदा है। प्यो प्यो नूं सिर्फ इक्को उम्मीद होंदी है अच्छे नंबर लैके पास हो जाए, इहदी जिंदगी बन जाए। तो साढ़े प्यो नूं भी यही उम्मीद है, एक अच्छा इंसान बन जाए, मैनू खर्चे की कोई परवाह नहीं, जो कुछ इन चाहिए देवांगा, जो कुछ चाहिए सब देंदा, सब मुहैया करांदा है सब कुछ, पर एक अच्छा इंसान बन जाए, बस उसनों भी यही उम्मीद है। अच्छे जो अच्छे इंसान बन जाते हैं, जब बच्चा पास हो गया प्यो की छाती चौड़ी हो जाती, माण नाल कहिंदा मेरा बच्चे ने फस्ट डिवीजन प्राप्त की है, डिग्री लेके आया। इस तरह का माण मेरे पातशाह नूं कि मेरा बच्चा एक अच्छा इंसान, एक नेक इंसान बन गया। बहुत वड्डे वड्डे अहुदिआं दे मालक तो बड़े देखे, लेकिन दुनिया के अंदर एक अच्छे इंसान, नेक इंसान बहुत घट ने। अहुदिआं नाल तरजीह दे के एक बहुत वड्डे अहुदे ते बैठा होया कोई जरूरी नहीं अच्छा इंसान होवे। बस इन्नी गल समझ लेना, जो एक जिंदगी एक अच्छा इंसान बन गया, एक नेक इंसान बन गया, सब तो वड्डी डिग्री उस कोल ही है, और यही डिग्री उहदे सारे काम करेगी। मेरे पातशाह जी गुरु ग्रंथ साहिब महाराज की करते हैं, डिग्रियां नहीं बन रहे, गुरु ग्रंथ साहिब महाराज एक अच्छा इंसान, एक नेक इंसान बनाते हैं, हर एक व्यक्ति नूं एक नेक इंसान, एक अच्छा इंसान बनाते हैं। अच्छे विचारां नाल अच्छा इंसान बनता है, अच्छे किरदार नाल एक अच्छा इंसान बनता है, एक अच्छे आचरण दे नाल एक अच्छा इंसान बनता है। मेरे पातशाह जी एक अच्छा आचरण दे रहे ने, एक अच्छा किरदार दे रहे ने, एक उत्तम विचार दे रहे ने। विचार और किरदार जिहदे कोल चंगे होण, उहदा जीवन एक अच्छा इंसान बन जाता है। मेरे पातशाह जी कह रहे ने उस व्यक्ति तों कोई खतरा नहीं है लुकाई नूं, जगत नूं कोई आहत नहीं है उहदे कोलों, कोई जगत नूं कोई नुकसान नहीं पहुँचा सकता, वो हमेशा ही सपोर्ट करेगा, एक अच्छा इंसान। गुरु ग्रंथ साहिब महाराज की बाणी कह रही है, जपजी साहब की लड़ीवार बाणी के विचार आप सरवण करते आ रहे हो, धन गुरु नानक साहब महाराज सचे पातशाह बड़े बड़े क्लीयर कह रहे हैं इन शब्दों के अंदर। परमेश्वर की एक कीती हुई जड़ी कार है, कीता हुआ जड़ा कम है, बिल्कुल सच्ची कार है, नानक सच्चे की साची कार। आदेश दिसै आदेश, आद अनिल अनाद अनाहत, जुग जुग एको वेश। आदेश आदेश कहिंदे नमस्कार नूं, सिजदे नूं, हे मेरे निरंकार, हे साचे, हे सच्चे, हे साची कार करन वाले, तेनू मेरी नमस्कार है, तेनू मेरा सिजदा है, मेरी नमस्कार है। आदेश तिसे आदेश, तेनू नमस्कार है, तिसे दा मतलब तेनू, तुहानू। आदेश आद अनिल अनाद अनाहत,
ਤੂੰ ਸਾਰੇ ਜਗਤ ਦਾ ਆਦਿ ਹੈ, ਤੂੰ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ। ਆਦਿ ਅਨਿਲ, ਅਨਿਲ ਕਹਿੰਦੇ ਨੇ ਉਸ ਨੂੰ ਜਿਹਦੇ ਉੱਪਰ ਕਿਸੇ ਵੀ ਚੀਜ਼ ਦਾ ਕਲੰਕ ਨਾ ਲੱਗਿਆ ਹੋਵੇ, ਜਿਹਦੇ ਉੱਪਰ ਕੋਈ ਧੱਬਾ ਨਾ ਲੱਗਿਆ ਹੋਵੇ, ਜੋ ਐਨ ਸਾ ਪਾਵਨ ਔਰ ਪਵਿੱਤਰ ਸ਼ਖਸੀਅਤ ਹੋਵੇ, ਉਹਨੂੰ ਅਨਿਲ ਕਹਿੰਦੇ ਨੇ। ਆਦਿ ਅਨਿਲ ਅਨਾਦ, ਆਦਿ ਅਨਿਲ ਅਨਾਦ ਅਨਾਹਤ। ਅਨਾਦ ਕਹਿੰਦੇ ਨੇ ਉਸ ਨੂੰ ਜਿਸ ਦਾ ਆਪਣਾ ਕੋਈ ਮੁੱਢ ਨਾ ਹੋਵੇ, ਜਿਸਦੇ ਮੁੱਢ ਨੂੰ ਕੋਈ ਨਾ ਜਾਣਦਾ ਹੋਵੇ। ਉਹ ਸਾਰਿਆਂ ਦਾ ਮੁੱਢ ਤਾਂ ਹੈ ਪਰ ਉਸ ਦਾ ਮੁੱਢ ਕੋਈ ਨਹੀਂ। ਹੁਣ ਕੋਈ ਸਾਨੂੰ ਪੁੱਛੇ ਤੁਸੀਂ ਕਿਸ ਤੋਂ ਪੈਦਾ ਹੋਏ, ਅਸੀਂ ਕਹਿੰਦੇ ਪਰਮੇਸ਼ਵਰ ਤੋਂ। ਤੈਨੂੰ ਕਿਸਨੇ ਪੈਦਾ ਕੀਤਾ? ਅਕਾਲ ਪੁਰਖ ਨੇ। ਤੂੰ ਅਕਾਲ ਪੁਰਖ ਮੁੱਢ ਹੋ ਗਿਆ ਨਾ, ਲੇਕਿਨ ਕੋਈ ਅੱਗੇ ਅਕਾਲ ਪੁਰਖ ਨੂੰ ਕਿਸੇ ਨੇ ਪੈਦਾ ਕੀਤਾ ਹੈ, ਇਹ ਕਿਸੇ ਨੂੰ ਵੀ ਪਤਾ ਨਹੀਂ ਹੈ। ਉਚਾਰਨ ਕਰੋ ਸਤਨਾਮ ਸ੍ਰੀ, ਜਪਣਾ ਪਏਗਾ ਸਤਨਾਮ, ਇਹਦੇ ਨਾਲ ਪਤਾ ਲੱਗੇਗਾ ਤੁਹਾਡਾ ਧਿਆਨ ਹੈ ਕਿ ਨਹੀਂ। ਸਤਨਾਮ ਪੁੱਛੋ, ਅਕਾਲ ਪੁਰਖ ਨੂੰ ਕਿਸੇ ਨੇ ਪੈਦਾ ਕੀਤਾ ਹੈ? ਕਿਸੇ ਕੋਲ ਵੀ ਇਸ ਗੱਲ ਦਾ ਜਵਾਬ ਨਹੀਂ ਹੈ। ਕਿਉਂ? ਕਿਸੇ ਨੂੰ ਪਤਾ ਹੀ ਨਹੀਂ ਉਸ ਦਾ ਮੁੱਢ, ਉਹਦਾ ਮੁੱਢ ਦਾ ਪਤਾ ਹੀ ਨਹੀਂ। ਉਹਨੂੰ ਕਹਿੰਦੇ ਅਨਾਦ। ਉਹ ਸਾਰਿਆਂ ਦਾ ਮੁੱਢ ਹੈ, ਸਾਰਿਆਂ ਦਾ ਆਦ ਹੈ, ਪਰ ਆਪ ਅਨਾਦ ਹੈ। ਉਸਦਾ ਆਪਣਾ ਮੁੱਢ ਕੋਈ ਨਹੀਂ ਦੱਸ ਸਕਦਾ। ਮਹਾਰਾਜ ਕਹਿ ਰਹੇ ਨੇ ਆਦ ਅਨਿਲ ਅਨਾਦ ਅਨਾਹਤ। ਆਹਤ ਕਹਿੰਦੇ ਨੇ ਮਾਰਨ ਨੂੰ, ਉਹ ਮਰਦਾ ਨਹੀਂ ਹੈ, ਉਹ ਮਿਟਦਾ ਨਹੀਂ ਹੈ, ਉਹ ਮੁੱਕਦਾ ਨਹੀਂ ਹੈ, ਅਨਾਹਤ ਹੈ, ਸਦੀ ਵੀ ਹੈ, ਮਾਰ ਹੀ ਨਹੀਂ ਸਕਦਾ ਉਹਨੂੰ ਕੋਈ, ਉਹਨੂੰ ਮਿਟਾ ਹੀ ਨਹੀਂ ਸਕਦਾ ਕੋਈ, ਅਨਾਹਤ। ਮਹਾਰਾਜ ਕਹਿ ਰਹੇ ਨੇ ਜੁਗ ਜੁਗ ਏਕੋ ਹੋਵੇ। ਯੁੱਗ ਬਦਲਦੇ ਰਹਿੰਦੇ ਨੇ ਲੇਕਿਨ ਉਹ ਨਹੀਂ ਬਦਲਦਾ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿ। ਹਰ ਯੁੱਗ ਵਿੱਚ ਇੱਕ ਰਸ ਰਹਿੰਦਾ ਹੈ ਅਪਾਰ ਬ੍ਰਹਮ, ਨਾ ਵਾਧ ਹੈ ਨਾ ਘਾਟ ਹੈ, ਨਾ ਘਾਟ ਬਾਧ ਹੋਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਆਪਾਂ ਰੋਜ਼ ਰਾਰਾ ਸਾਹਿਬ ਕਰਦੇ ਹਾਂ, ਵੱਡਾ ਨਾ ਹੋਵੇ ਘਾਟ ਨਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡਾ ਵੱਡਾ ਉਸਨੂੰ ਆਖੀ ਜਾਈਏ, ਵੱਡਾ ਨਹੀਂ ਹੁੰਦਾ। ਕੋਈ ਵੀ ਨਾ ਕਵੇ ਉਸਨੂੰ ਵੱਡਾ, ਉਹ ਛੋਟਾ ਨਹੀਂ ਹੁੰਦਾ। ਵੱਡਾ ਵੱਡਾ ਆਖਣ ਵਾਲੇ ਉਹਦੇ ਵਿੱਚ ਲੀਨ ਹੋ ਜਾਂਦੇ ਨੇ, ਉਹਦੇ ਵਿੱਚ ਸਮਾ ਜਾਂਦੇ ਨੇ, ਇਹ ਫਾਇਦਾ ਹੋ ਜਾਂਦਾ ਵੱਡਾ ਵੱਡਾ ਕਹਿਣ ਵਾਲੇ ਨੂੰ। ਮਹਾਰਾਜ ਕਹਿ ਰਹੇ ਨੇ ਯੁੱਗ ਯੁੱਗ ਏਕੋ ਵੇਸ, ਹਰ ਯੁੱਗ ਵਿੱਚ ਇੱਕੋ ਵੇਸ ਹੈ ਉਹ ਪਾਰ ਬ੍ਰਹਮ ਪਰਮੇਸ਼ਵਰ। ਉਹ ਘਟਦਾ ਵੱਧਦਾ ਨਹੀਂ, ਇੱਕ ਰਸ ਰਹਿੰਦਾ ਹੈ ਹਰ ਯੁੱਗ ਦੇ ਅੰਦਰ। ਵਧਣ ਘਟਣ ਵਾਸਤੇ ਸਪੇਸ ਚਾਹੀਦੀ ਹੈ, ਸਾਨੂੰ ਸਪੇਸ ਮਿਲਦੀ ਹੈ, ਅਸੀਂ ਛੋਟੇ ਤੋਂ ਵੱਡੇ ਹੋ ਜਾਂਦੇ, ਵੱਧੇ ਘਟਦੇ ਰਹਿੰਦੇ, ਲੇਕਿਨ ਉਹਦੇ ਵਾਸਤੇ ਸਪੇਸ ਹੀ ਨਹੀਂ ਹੈ ਕਿ ਹੋਰ ਵੱਡਾ ਹੋ ਜਾਏ। ਜਿਤਨਾ ਵੱਡਾ ਹੈ ਇਤਨੀ ਹੀ ਸਪੇਸ ਹੈ, ਉਹਦੇ ਵਿੱਚ ਉਹ ਸਮਾਇਆ ਹੋਇਆ, ਉਹਦੇ ਵਿੱਚ ਉਹ ਵਿਆਪਕ ਹੈ, ਉਹਦੇ ਵਿੱਚ ਉਹ ਬੈਠਿਆ ਹੋਇਆ। ਇਹਨੂੰ ਕਹਿੰਦੇ ਨੇ ਯੁੱਗ ਯੁੱਗ ਏਕੋ ਵੇਸ, ਹਰ ਯੁੱਗ ਵਿੱਚ ਇੱਕ ਰਸ ਹੈ ਉਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ, ਇੱਕ ਸਾਰ ਹੈ ਉਪਾਰ ਬ੍ਰਹਮ ਪਰਮੇਸ਼ਵਰ। ਨਵਲ ਨੌਤਨ ਨਾ ਹੋ ਬਾਲਾ, ਮੇਰੇ ਪਾਤਸ਼ਾਹ ਜੀ ਇੰਝ ਕਹਿ ਰਹੇ ਨੇ, ਉਹ ਸਦਾ ਨੌਜਵਾਨ ਹੈ, ਨਾ ਕਦੇ ਬੱਚਾ ਸੀ ਨਾ ਕਦੇ ਬੁੱਢਾ ਹੋਵੇਗਾ, ਸਦਾ ਨੌਜਵਾਨ ਹੈ, ਉਹ ਸਦਾ ਨੌਤਨ ਹੈ, ਐਸਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਖਿਆਲ ਕਰਾ ਰਹੇ ਨੇ, ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਸਾਨੂੰ ਉਹ ਸੱਚੇ ਸਾਹਿਬ ਦਾ ਜਪ ਕਰਨਾ ਚਾਹੀਦਾ ਹੈ, ਉਹਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਉਹਦੇ ਪਿਆਰ ਭਰੀ ਯਾਦ ਦੇ ਵਿੱਚ ਜੁੜਨਾ ਚਾਹੀਦਾ, ਉਹਦੀ ਬਖਸ਼ਿਸ਼ ਨੂੰ ਲੈਣ ਵਾਸਤੇ, ਉਹਦੀ ਅਸੀਸ ਨੂੰ ਪ੍ਰਾਪਤ ਕਰਨ ਵਾਸਤੇ, ਉਹਦੀ ਰਹਿਮਤ ਨੂੰ ਪ੍ਰਾਪਤ ਕਰਨ ਵਾਸਤੇ, ਉਸ ਵੱਡੇ ਵਿੱਚ ਲਿਵਲੀਨ ਹੋਣ ਵਾਸਤੇ ਸਾਨੂੰ ਉਹਦਾ ਜਪ ਕਰਕੇ ਉਸ ਨਾਲ ਸੰਬੰਧ ਜੋੜਨਾ ਚਾਹੀਦਾ। ਮਹਾਰਾਜ ਕਹਿ ਰਹੇ ਤੋ ਅਗਲੀ ਪੌੜੀ ਦੇ ਅੰਦਰ ਸਤਿਗੁਰੂ ਇਸੇ ਚੀਜ਼ ਦਾ ਗਿਆਨ ਬਖਸ਼ ਰਹੇ ਨੇ। ਬਹੁਤ ਸਾਰੇ ਲੋਕਾਂ ਦਾ ਖਿਆਲ ਹੈ ਕਿ ਮੈਂ ਇਤਨੇ ਪਾਠ ਕਰ ਲੈ, ਮੈਂ ਇਤਨੇ ਮਣਕੇ ਫੇਰ ਲੈ, ਮੈਂ ਇਤਨੀਆਂ ਮਾਲਾਵਾਂ ਕਰ ਲਈਆਂ, ਮੈਂ ਇਤਨੇ ਜਾਪ ਕਰ ਲੈ,
ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਚੀਜ਼ ਦਾ ਗਿਆਨ ਸਾਨੂੰ ਬਖਸ਼ ਰਹੇ ਨੇ। ਧਿਆਨ ਨਾਲ ਸਰਵਣ ਕਰੋ ਪੌੜੀ ਦੇ ਅੰਦਰ ਗੁਰਦੇਵ ਕੀ ਕਹਿ ਰਹੇ ਨੇ। ਇੱਕ ਦੋ ਜੀਵ ਹੋ ਲੱਖ ਹੋ ਹੈ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਇੱਕ ਨਾਮ ਜਗਦੀਸ਼। ਮਹਾਰਾਜ ਕਹਿ ਰਹੇ ਨੇ ਇਹ ਜ਼ਬਾਨ ਇੱਕ ਹੈ, ਇੱਕ ਤੋਂ ਦੋ ਹੋ ਜਾਣ। ਮਹਾਰਾਜ ਕਹਿ ਰਹੇ ਨੇ ਇੱਕ ਦੋ ਜੀਵ ਹੋ ਲੱਖ ਹੋਵੇ, ਦੋ ਤੋਂ ਲੱਖ ਹੋ ਜਾਣ। ਲੱਖ ਹੋਵੇ ਲੱਖ ਵੀਸ, ਲੇਕਿਨ ਲੱਖ ਤੋਂ ਵੀ 20 ਲੱਖ ਹੋ ਜਾਣ। ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ, ਫਿਰ ਹਰ ਇੱਕ ਜ਼ਬਾਨ ਦੇ ਨਾਲ ਇੱਕ ਲੱਖ ਲੱਖ ਵਾਰੀ ਉਸ ਦੇ ਨਾਮ ਦਾ ਉਚਾਰਨ ਕੀਤਾ ਜਾਏ। ਮਹਾਰਾਜ ਕਹਿ ਰਹੇ ਨੇ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼, ਉਸ ਜਗਦੀਸ਼ ਪਰਿਪੂਰਨ ਪਰਮੇਸ਼ਵਰ ਜੋ ਜਗਤ ਦਾ ਈਸ਼ ਹੈ ਉਸਦੇ ਨਾਮ ਦਾ ਉਚਾਰਨ ਕਰੀਏ। ਐਸਾ ਕਰਨ ਦੇ ਨਾਲ ਕੀ ਅਸੀਂ ਉਹਨੂੰ ਪ੍ਰਾਪਤ ਕਰ ਸਕਾਂਗੇ, ਕੀ ਉਸ ਤੱਕ ਪਹੁੰਚ ਸਕਾਂਗੇ? ਕਿ ਮਹਾਰਾਜ ਕਹਿ ਰਹੇ ਨੇ ਇਤਨਾ ਕੁਛ ਕਰਨਾ ਕਾਫੀ ਹੈ ਉਸਨੂੰ ਸਮਝਣ ਵਾਸਤੇ, ਇਤਨਾ ਕੁਛ ਕਰਨਾ ਕਾਫੀ ਹੈ ਉਸਨੂੰ ਪ੍ਰਾਪਤ ਕਰਨ ਵਾਸਤੇ। ਮੇਰੇ ਪਾਤਸ਼ਾਹ ਜੀ ਅਗਲੀ ਪੰਕਤੀ ਸਾਨੂੰ ਇਸੇ ਚੀਜ਼ ਦਾ ਗਿਆਨ ਬਖਸ਼ਿਸ਼ ਕਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਏਤ ਰਾਹ ਪਤ ਪੌੜੀਆਂ ਚੜ੍ਹੀਏ ਹੋਏ ਇਕੀਸ। ਮਹਾਰਾਜ ਕਹਿ ਰਹੇ ਨੇ ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ, ਨਾਨਕ ਨਦਰੀ ਪਾਈ ਹੈ ਕੂੜੀ ਕੂੜੇ ਠੀਸ। ਕੋਈ ਆਖ ਦੇਵੇ ਮੈਂ ਇਤਨੇ ਜਾਪ ਕੀਤੇ ਮੈਨੂੰ ਪਰਮਾਤਮਾ ਮਿਲ ਗਿਆ, ਬਿਲਕੁਲ ਭਰੋਸਾ ਨਾ ਕਰਨਾ, ਐਸਾ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ। ਕੋਈ ਆਖੇ ਮੈਂ ਇਤਨੀਆਂ ਮਾਲਾਵਾਂ ਫੇਰ ਲਈਆਂ ਉਹਦੇ ਮੈਨੂੰ ਦਰਸ਼ਨ ਹੋ ਗਏ, ਬਿਲਕੁਲ ਇਸ ਭੁਲੇਖੇ 'ਚ ਨਾ ਪੈਣਾ ਕਦੇ ਵੀ। ਉਹ ਕੋਈ ਤਸਵੀਰ ਨਹੀਂ ਹੈ ਜਿਹੜੀ ਤੁਹਾਡੀ ਅੱਖਾਂ ਦੇ ਸਾਹਮਣੇ ਆਣ ਕੇ ਖਲੋ ਜਾਏਗੀ, ਉਹ ਕੋਈ ਵਿਅਕਤੀ ਨਹੀਂ ਹੈ ਤੁਹਾਡੇ ਸਾਹਮਣੇ ਆਣ ਕੇ ਖਲੋ ਜਾਏਗਾ, ਔਰ ਵਿਅਕਤੀ ਦੇ ਰੂਪ ਵਿੱਚ ਤਾਂ ਕਦੇ ਵੀ ਵੇਖਣ ਦਾ ਗਲਤੀ ਨਾ ਕਰਨ। ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਫਿਰ ਕੀ ਹੈ ਉਹ? ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ ਉਹ ਵਿਅਕਤੀ ਨਹੀਂ ਹੈ, ਉਹ ਸ਼ਕਤੀ ਹੈ ਜੋ ਸਾਡੇ ਅੰਦਰ ਕੰਮ ਕਰ ਰਹੀ ਹੈ, ਉਸੇ ਦੀ ਸ਼ਕਤੀ ਹੈ। ਉਹ ਵਿਅਕਤੀ ਨਹੀਂ, ਉਹ ਸ਼ਕਤੀ ਹੈ। ਮਹਾਰਾਜ ਇਹ ਗੱਲ ਸਮਝਾ ਰਹੇ ਨੇ ਕਿ ਕੋਈ ਵੀ ਵਿਅਕਤੀ ਇਹ ਕਹੇ ਕਿ ਮੈਂ ਇੱਕ ਇੱਕ ਲੱਖ ਵਾਰੀ ਜ਼ਬਾਨ ਦੇ ਨਾਲ ਉਸਦਾ ਜਪ ਕੀਤਾ, ਇਤਨੇ ਲੱਖ ਵਾਰੀ ਮੈਂ ਉਸਦੇ ਨਾਮ ਦਾ ਉਚਾਰਨ ਕਰ ਲਿਆ ਅਤੇ ਮੈਨੂੰ ਉਹ ਮਿਲ ਗਿਆ ਜਾਂ ਮਿਲ ਜਾਏਗਾ। ਮਹਾਰਾਜ ਕਹਿ ਰਹੇ ਨੇ ਕੂੜੀ ਕੂੜੇ ਠੀਸ, ਇਸ ਤੋਂ ਵੱਡੀ ਗੱਪ ਕੋਈ ਹੋਰ ਹੋ ਹੀ ਨਹੀਂ ਸਕਦੀ। ਇਹ ਕੂੜੇ ਵਿਅਕਤੀ ਦੀ ਕੂੜੀ ਠੀਸ ਹੈ। ਠੀਸ ਕਹਿੰਦੇ ਨੇ ਗੱਪ ਨੂੰ, ਗਪੋੜ ਨੂੰ, ਝੂਠ। ਕਿਉਂਕਿ ਜਿਹੜਾ ਇਸ ਜ਼ਬਾਨ ਦੇ ਨਾਲ ਉਸਦੇ ਨਾਮ ਦਾ ਉਚਾਰਨ ਕਰਦਾ ਹੈ, ਜਪਦਾ ਜਾਏਗਾ, ਇਕਾਗਰ ਹੁੰਦਾ ਜਾਏਗਾ, ਮਿਟਦਾ ਜਾਏਗਾ, ਮੁੱਕੇਗਾ ਅਤੇ ਮਿਲੇਗਾ, ਬਚਿਆ ਰਹੇਗਾ ਅਤੇ ਕਿਸ ਤਰ੍ਹਾਂ ਮਿਲੇਗਾ? ਉਚਾਰਨ ਕਰੋ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਆਖਾਂ ਮੇਰੇ ਕੋਲ ਪਾਣੀ ਦਾ ਘੜਾ ਭਰਿਆ ਹੋਇਆ ਹੈ। ਇਹ ਪਾਣੀ ਦਾ ਘੜਾ ਸਾਰੇ ਦਾ ਸਾਰਾ ਸਮੁੰਦਰ ਦੇ ਅੰਦਰ ਮੈਂ ਮਿਕਸ ਕਰ ਦੇਵਾਂ। ਪਾਣੀ ਦਾ ਘੜਾ ਮੈਂ ਸਾਰੇ ਦਾ ਸਾਰਾ ਭਰਿਆ ਹੋਇਆ ਪਾਣੀ ਦਾ ਘੜਾ ਸਮੁੰਦਰ ਵਿੱਚ ਮਿਕਸ ਕਰ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂ। ਇਹ ਹੀ ਪਾਣੀ ਮੈਂ ਮਿਲਾਇਆ ਸੀ, ਦਿਖਾਉਣ ਜੋਗਾ ਤਾਂ ਬਚੇਗੀ ਕੋਈ ਨਹੀਂ। ਜੇ ਮਿਲ ਗਿਆ ਤਾਂ ਬਚੇਗਾ ਕਿਤੇ? ਜੇ ਮਿਲ ਗਿਆ ਤਾਂ ਸਾਗਰ ਹੋ ਗਿਆ। ਜਪਣ ਦਾ ਮਤਲਬ ਵੀ ਇਹ ਹੀ ਹੈ। ਜਦ ਕੋਈ ਵਿਅਕਤੀ ਪਾਰਬ੍ਰਹਮ ਪਰਮੇਸ਼ਵਰ ਵਾਹਿਗੁਰੂ ਦਾ ਜਪ ਕਰਦਾ ਹੈ, ਧਿਆਨ ਈਸ਼ਵਰ ਮੈਨੂੰ ਜਨਮ ਦੇਣ ਵਾਲੇ, ਮੈਨੂੰ ਪਾਲਣ ਵਾਲੇ, ਮੈਨੂੰ ਸੰਭਾਲਣ ਵਾਲੇ, ਮੇਰੀ ਪ੍ਰਤਪਾਲਾ ਕਰਨ ਵਾਲੇ, ਹੇ ਪਰਿਪੂਰਨ ਪਰਮੇਸ਼ਵਰ ਵਾਹਿਗੁਰੂ ਤੈਨੂੰ ਆਦੇਸ਼ ਹੈ, ਮੇਰੀ ਨਮਸਕਾਰ ਹੈ, ਮੈਂ ਤੇਰੇ ਚਰਨਾਂ ਵਿੱਚ ਕੁਝ ਸਮੇਂ ਮੌਜ ਲੈਣਾ ਚਾਹੁੰਦਾ, ਅਸੀਸ ਬਖਸ਼, ਇਕਾਗਰਤਾ ਬਖਸ਼। ਇਸ ਤਰ੍ਹਾਂ ਅਰਦਾਸ ਕਰਕੇ ਕਦੇ ਤੁਸੀਂ ਪਾਠ ਕਰਨ ਬੈਠੋ ਤਾਂ ਤੁਹਾਨੂੰ ਬਖਸ਼ਿਸ਼ ਉਸਦੀ ਮਹਿਸੂਸ ਹੋਏਗੀ। ਜਪਦੇ ਜਾਓ ਵਾਹਿਗੁਰੂ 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 ਵਾਹਿਗੁਰੂ, ਗਿਣਤੀ ਨਹੀਂ ਕਰਨੀ, ਕਿਉਂਕਿ ਜਾਂ ਤਾਂ ਫਿਰ ਗਿਣਤੀ ਕਰਨ ਵਾਲਾ ਬਚੇਗਾ, ਗਿਣਤੀ ਕਰਨ ਵਾਲਾ ਹੀ ਬਚ ਜਾਂਦਾ। ਗਿਣਤੀ ਨਹੀਂ ਕਰਨੀ,
ਵਾਹਿਗੁਰੂ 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 ਜਪਦੇ ਜਾਓਗੇ ਮਿਟਦੇ ਜਾਓਗੇ, ਜਪਦੇ ਜਾਓਗੇ ਮਿਟਦੇ ਜਾਓਗੇ, ਮਿਟਦੇ ਜਾਓਗੇ ਤਾਂ ਇਕਾਗਰ ਹੁੰਦੇ ਜਾਓਗੇ, ਇਕਾਗਰ ਹੁੰਦੇ ਜਾਵਾਂਗੇ ਤਾਂ ਉਸਦਾ ਰੂਪ ਆਉਂਦੇ ਜਾਵਾਂਗੇ। ਜਪਦੇ ਜਾਓਗੇ ਸੁਰਤ ਚੜ੍ਹਦੀ ਜਾਏਗੀ, ਸੁਰਤ ਨੇ ਚੜ੍ਹਨਾ, ਜਿਉਂ ਹੀ ਇਕਾਗਰ ਹੋਵੋਗੇ ਸੁਰਤ ਚੜ੍ਹਨਾ ਸ਼ੁਰੂ ਕਰ ਦਿੰਦੀ। ਇਸੇ ਕਰਕੇ ਇਸ ਬਾਣੀ ਦਾ ਨਾਮ ਮੇਰੇ ਪਾਤਸ਼ਾਹ ਨੇ ਪੌੜੀਆਂ ਰੱਖੇ, ਤਾਂ ਹੀ 38 ਪੌੜੀਆਂ ਨੇ। ਇਹਨਾਂ ਪੌੜੀਆਂ ਦੇ ਉੱਪਰ ਚੜ੍ਹਨਾ, ਸੁਰਤ ਨੇ ਚੜ੍ਹਨਾ ਮੇਰੇ ਪਾਤਸ਼ਾਹ ਜੀ ਨੇ। ਇਸੇ ਕਰਕੇ ਫਿਰ ਇਸ ਮਾਰਗ ਨੂੰ ਸੰਤ ਕਾ ਮਾਰਗ ਆਖਿਆ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ। ਗੱਲਾਂ ਵਾਲੇ ਬਹੁਤ ਨੇ, ਕਰਦੇ ਹੀ ਰਹਿ ਜਾਂਦੇ ਨੇ, ਫਿਰ ਆਪਣੇ ਆਪ ਨੂੰ ਬਚਾ ਲੈਂਦੇ ਨੇ ਗਿਣਤੀ ਮਿਣਤੀ ਵਾਸਤੇ। ਮੈਂ ਇਤਨੇ ਪਾਠ ਕਰ ਲਏ, ਮੈਂ ਇਤਨੇ ਜਾਪ ਕਰ ਲਏ, ਮੈਂ ਇਤਨੀਆਂ ਮਾਲਾਵਾਂ ਕਰ ਲਈਆਂ। ਮਹਾਰਾਜ ਕਹਿ ਰਹੇ ਨੇ ਕੋ ਵੱਡ ਭਾਗੀ ਪਾਏ, ਕੋਈ ਵਿਰਲਾ ਹੈ ਜੋ ਮਿਟ ਗਿਆ ਔਰ ਉਸ ਪੌੜੀ ਦੇ ਉੱਪਰ ਚੜ੍ਹ ਗਿਆ, ਉਸ ਮੁਕਾਮ 'ਤੇ ਪਹੁੰਚ ਗਿਆ। ਇੱਕ ਦੋ ਜੀਵ ਹੋ ਲੱਖ ਹੋ ਹੈ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਇੱਕ ਨਾਮ ਜਗਦੀਸ਼। ਮਹਾਰਾਜ ਕਹਿੰਦੇ ਨੇ ਇਹ ਤਾਂ ਰਾਹ ਪਤ ਪੌੜੀਆਂ, ਪਤ ਦਾ ਮਤਲਬ ਪਤੀ, ਉਹ ਪਤੀ ਨੂੰ ਮਿਲਣ ਵਾਲੀਆਂ ਪੌੜੀਆਂ, ਉਸ ਪਤੀ ਪਰਮੇਸ਼ਵਰ ਨੂੰ ਮਿਲਣ ਵਾਲੀਆਂ ਪੌੜੀਆਂ। ਉਹ ਪੁਰਖ ਹੈ ਸਾਡਾ, ਉਹ ਖਸਮ ਹੈ ਸਾਡਾ, ਏਕਾ ਪੁਰਖ ਸਬਾਇ ਨਾਰ। ਉਸ ਪਤੀ ਨੂੰ ਮਿਲਣ ਵਾਸਤੇ ਚੱਲੀਏ ਤਾਂ ਜਪ ਕਰਦੇ ਜਾਈਏ, ਉਸ ਨੂੰ ਯਾਦ ਕਰਦੇ ਜਾਈਏ, ਉਸ ਨੂੰ ਪਿਆਰ ਕਰਦੇ ਜਾਈਏ, ਉਹਨੂੰ ਪ੍ਰੀਤ ਕਰਦੇ ਜਾਈਏ ਔਰ ਜਪ ਕਰਦੇ ਜਾਈਏ, ਸੁਰਤ ਚੜ੍ਹਦੀ ਜਾਏਗੀ, ਸੁਰਤ ਚੜ੍ਹਦੀ ਜਾਏਗੀ। ਸਤਿਗੁਰੂ ਜੀ ਕਹਿ ਰਹੇ ਨੇ ਇਹ ਤਾਂ ਰਹਾ ਪਤ ਪੌੜੀਆਂ ਚੜ੍ਹੀਏ ਹੋਏ ਇੱਕੀਸ, ਜਿਹੜੇ ਚੜ੍ਹ ਜਾਣਗੇ ਉਹ ਹੋ ਜਾਣਗੇ ਇੱਕੀਸ। ਇੱਕੀਸ ਦਾ ਮਤਲਬ ਇੱਕ ਮਿੱਕ, ਇੱਕ ਮਿੱਕ ਹੋ ਜਾਣਗੇ। ਜਦ ਇੱਕ ਮਿੱਕ ਹੋ ਜਾਣਗੇ ਤਾਂ ਉਸ ਅਵਸਥਾ ਦਾ ਵੀ ਜ਼ਿਕਰ ਭਗਤਾਂ ਮਹਾਂਪੁਰਸ਼ਾਂ ਨੇ ਕੀਤਾ, ਭਗਤ ਨਾਮਦੇਵ ਜੀ ਬੜਾ ਕਮਾਲ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜਦ ਇੱਕ ਮਿੱਕ ਹੋ ਗਏ ਅਤੇ ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਅਣਮੜਿਆ ਮੰਦਲ ਬਾਜੈ ਬਿਨ ਸਾਵਣ ਘਨਹਰ ਗਾਜੈ, ਸਾਵਣ ਬਿਨ ਵਰਖਾ ਹੋਈ ਜੋ ਸਹਿਜ ਨਾ ਮਿਲੇ ਉਹ ਸੋਈ। ਹੁਣ ਜਦ ਇੱਕ ਮਿੱਕ ਹੋ ਗਏ, ਹੁਣ ਉਹਦਾ ਸਬੂਤ ਦੇ ਰਹੇ ਨੇ, ਜਲ ਭੀਤਰ ਕੁੰਭ ਸਮਾਨਿਆ ਸਭ ਰਾਮ ਏਕ ਕਰ ਜਾਣੇ। ਹੁਣ ਘੜਾ ਪਾਣੀ ਦਾ ਸਾਗਰ ਵਿੱਚ ਲੀਨ ਹੋ ਗਿਆ, ਮਿਲ ਗਿਆ। ਜਲ ਭੀਤਰ ਕੁੰਭ ਸਮਾਨਿਆ ਸਭ ਰਾਮ ਏਕ ਕਰ ਜਾਣੇ। ਹੁਣ ਤਾਂ ਰਾਮ ਹੀ ਰਾਮ ਰਹਿ ਗਿਆ, ਪ੍ਰਭੂ ਹੀ ਪ੍ਰਭੂ ਰਹਿ ਗਿਆ, ਪਾਰਬ੍ਰਹਮ ਹੀ ਪਾਰਬ੍ਰਹਮ ਰਹਿ ਗਿਆ, ਹੋਰ ਤਾਂ ਕੁਝ ਬਚਿਆ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਇਹ ਸਾਨੂੰ ਸਮਝਾ ਰਹੇ ਨੇ, ਸਾਰੇ ਬ੍ਰਹਮ ਅਵਸਥਾ ਦੇ ਮਾਲਕ ਜਿਤਨੇ ਹੋਏ ਨੇ ਉਹਨਾਂ ਸਾਰਿਆਂ ਨੇ ਇਹੀ ਗੱਲ ਆਖੀ। ਭਾਵੇਂ ਬਾਬਾ ਕਬੀਰ ਜੀ ਮਹਾਰਾਜ ਨੂੰ ਲੈ ਲਓ, ਉਹਨਾਂ ਨੇ ਵੀ ਇਹੀ ਗੱਲ ਆਖੀ ਹੈ, ਅਬ ਤੋ ਜਾਏ ਚੜ੍ਹੈ ਸਿੰਘਾਸਨ ਮਿਲ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ। ਇਹ ਤਾਂ ਉਹਨਾਂ ਨੇ ਵੀ ਕਹੀ ਹੈ, ਲੇਕਿਨ ਸਤਿਗੁਰੂ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਜਪਣ ਦਾ ਬਲ ਆ ਜਾਏ, ਇਹ ਜਪਜੀ ਸਾਹਿਬ ਜੀ ਦੀ ਬਾਣੀ ਦਾ ਗਿਆਨ ਹੋ ਜਾਏ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਲਓ ਸਮਝ ਜਾਵਾਂਗੇ। ਜਿੱਥੇ ਜਪਜੀ ਸਾਹਿਬ ਦੀ ਬਾਣੀ ਦਾ ਪੜ੍ਹਨ ਦਾ ਤੁਹਾਡਾ ਉਤਸ਼ਾਹ ਹੈ, ਉੱਥੇ ਜਪਜੀ ਸਾਹਿਬ ਦੀ ਬਾਣੀ ਨੂੰ ਸਮਝਣ ਦਾ ਵੀ ਸ਼ੌਕ ਪੈਦਾ ਕਰੋ। ਗੁਰੂ ਸਾਹਿਬ ਮਦਦ ਕਰਦੇ ਨੇ ਔਰ ਅਗਲੀਆਂ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਹੋ ਜਾਂਦੀਆਂ ਨੇ। ਸਤਿਗੁਰੂ ਅੰਤਰਜਾਮੀ ਨੇ, ਇਹ ਨਹੀਂ ਕਿ ਜੋ ਅਸੀਂ ਬੋਲ ਕੇ ਕਹਿੰਦੇ ਹਾਂ ਤਾਂ ਉਸਨੂੰ ਪਤਾ ਲੱਗਦਾ ਹੈ, ਸਾਡੇ ਅਸੀਂ ਘਰਾਂ ਵਿੱਚ ਬੈਠੇ ਹਾਂ ਤਦ ਵੀ ਸਤਿਗੁਰੂ ਨੂੰ ਸਾਡਾ ਪਤਾ ਹੈ, ਅਸੀਂ ਘਰਾਂ ਵਿੱਚ ਬੈਠੇ ਕੀ ਕਰ ਰਹੇ ਹਾਂ ਸਤਿਗੁਰੂ ਨੂੰ ਸਭ ਪਤਾ ਹੈ। ਅਤੇ ਮੈਂ ਗੱਲ ਤੁਹਾਨੂੰ ਦੱਸਦੇ ਹਾਂ, ਸ਼ਾਇਦ ਸਾਡੇ ਅੰਦਰ ਕੋਈ ਭੁਲੇਖਾ ਹੋਵੇ ਕਿ ਅਸੀਂ ਅੰਧੇਰੇ ਵਿੱਚ ਕੋਈ ਇਸ ਤਰ੍ਹਾਂ ਦੇ ਕੰਮ ਕਰ ਲੈਂਦੇ ਹਾਂ ਜਿਹਦਾ ਪਤਾ ਨਹੀਂ ਲੱਗਦਾ। ਜਦ ਗੁਰੂ ਦੇ ਸਾਹਮਣੇ ਆ ਕੇ ਕਰਾਂਗੇ ਤਾਂ ਗੁਰੂ ਨੂੰ ਪਤਾ ਲੱਗੇਗਾ, ਉਂਝ ਅਸੀਂ ਜੋ ਮਰਜ਼ੀ ਕਰਦੇ ਰਹੀਏ ਗੁਰੂ ਨੂੰ ਪਤਾ ਨਹੀਂ। ਤੁਸੀਂ ਸੋਚ ਸਕਦੇ ਹੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਪੁੱਤਰ ਬਾਬਾ ਸ੍ਰੀ ਚੰਦ ਨੂੰ ਗੁਰੂ ਕਿਉਂ ਨਹੀਂ ਬਣਾਇਆ? ਬੜੇ ਜਪੀ ਤਪੀ ਸੀ, ਬੜੀ ਸਾਧਨਾ ਦੇ ਮਾਲਕ ਸੀ, ਰਿੱਧੀਆਂ ਸਿੱਧੀਆਂ ਦੇ ਮਾਲਕ ਸੀ, ਕਰਾਮਾਤੀ ਸਾਰੀਆਂ ਸ਼ਕਤੀਆਂ ਉਹਨਾਂ ਦੇ ਕੋਲ ਮੌਜੂਦ, ਸਭ ਕੁਝ ਉਹਨਾਂ ਦੇ ਕੋਲ ਮੌਜੂਦ, ਉਹਨੂੰ ਗੁਰੂ ਕਿਉਂ ਨਹੀਂ ਬਣਾਇਆ? ਕਿਉਂਕਿ ਬਾਬਾ ਸ੍ਰੀ ਚੰਦ ਜੀ ਆਤਮ ਗਿਆਨੀ ਨਹੀਂ ਬਣ ਚੁੱਕੇ ਸੀ, ਬਾਬਾ ਸ੍ਰੀ ਚੰਦ ਜੀ ਆਤਮ ਗਿਆਨੀ ਨਹੀਂ ਹੋ ਸਕੇ ਸੀ, ਚੌਥੇ ਘਰ ਦੇ ਨਿਵਾਸੀ ਸੀ, ਰਿੱਧੀਆਂ ਸਿੱਧੀਆਂ ਵਿਗਿਆਨ ਗਿਆਨ ਸਭ ਕੁਛ ਸੀ,
लेकिन जिनी देर तक कोई आत्म ज्ञानी ना होवे उन्नी देर दूजे नू पछाण ना सके समझ ना सके उन्नी देर तक वो किसी नू फायदा नहीं पहुँचा सकेगा। गुरु केड़ा होना चाहिए है जिहड़ा आत्म ज्ञानी होवे। और आत्म ज्ञानी होने का मतलब पता की है, साडे शरीर वखरे ने सारियां दे, साडे मन वखरे ने सारियां दे, सानू एक दूसरे नू पता नहीं साडे मन च की चल रहा है, तुहाडे मन च की चल रहा है, तुहानू मैनू पता नहीं, मेरे मन च की चल रहा है तुहानू पता नहीं, तो मैं तुहाडी कोई सपोर्ट बहुती कर नहीं सकता। लेकिन गुरु अंतरजामी, इस करके आत्म ज्ञानी है गुरु, क्योंकि साडी सारियां दी आत्मा इको ही है। पशुआं दी, पंछियां दी, बनस्पति दी, मनुखां दी, सारियां दी आत्मा इको ही है। जिहड़ा आत्म ज्ञानी हो जांदा उह सर्व ज्ञानी हो जांदा, जिहड़ा आत्म ज्ञानी हो जांदा सर्व ज्ञानी हो जांदा, उहनूं सारियां दा पता लग जांदा है, कौन कित्थे बैठा, कौन की कर रहा है, कौन की करना चाहुंदा, सारियां दा पता लग जांदा उहनूं। इसलिए गुरु आत्म ज्ञानी होना चाहिए भाई लैणा। बाबा बुढ़ा जी आत्म ज्ञानी नहीं हो सके, बाबा बुढ़ा जी ने गुरगद्दी नहीं दिती, हालांकि बचपन तो ही गुरु साहब की सेवा कर रहे सन। भाई लहणा जी आत्म ज्ञानी हो गए, गुरु नानक साहब मां ने गुरगद्दी की बख्शिश कर दी। बाबा बुढ़ा जी ने विरोध भी किया इस गल का, कंप्लेंट भी कई बार की कि महाराज तुम ज़्यादा प्यार भाई लहणे नू कर दे, मैनू नहीं करते। गुरु ने पृथक दिखा दिता। फिर जद गुरु नानक साहब महाराज ने बख्शिश की गुरु तक गद्दी की भाई लहणा जी ने गुरु अंगद साहब बनाया, उदों बाबा बुढ़ा जी ने गुरु अंगद साहब के चरणों पर मत्था रख दिता, कहन लग्या पुरखा आया तो मेरे तो बाद विच है।